ਵੈਲਕਮ ਬੈਕ ਸਾਰਿਆਂ ਦਾ ਫਿਰ ਸਵਾਗਤ ਹੈ ਔਰ ਪਰਨੀਤ ਸਿੰਘ ਜੀ ਨਾਲ ਗੱਲ ਹੋ ਰਹੀ ਹੈ ਸਾਰਿਆਂ ਦਾ ਸਵਾਗਤ ਹੈ ਹੋਰ ਜਾਣਨ ਵਾਸਤੇ ਕਿ ਨਿਊਜ਼ੀਲੈਂਡ ਔਰ ਯੂ ਐਸ ਦੀ ਲਾਈਫ ਸਟਾਈਲ ਦੇ ਵਿੱਚ ਕੀ ਫਰਕ ਹੋ ਸਕਦਾ ਔਰ ਕੁਆਲਿਟੀ ਆਫ ਲਾਈਫ ਦੇ ਦਾ ਥੋੜ੍ਹੀ ਅਸੈਸਮੈਂਟ ਕਰ ਰਹੇ ਹਾਂ ਬਈ ਹਾਂ ਕਿੰਨੀ ਕੁ ਚੰਗੀ ਕਿੰਨੀ ਕੁ ਸਾਫ਼ ਸੁਥਰੀ ਯੂ ਨੋ ਹੈ ਬਿਕੋਜ਼ ਮੈਨੂੰ ਲੱਗਿਆ ਕਿ ਉੱਥੇ ਏਅਰ ਪੋਲਿਊਸ਼ਨ ਵੀ ਘੱਟ ਹੈ ਯੂ ਨੋ ਡੈਫੀਨੇਟਲੀ ਕਿਉਂਕਿ ਤੁਸੀਂ ਜਿਵੇਂ ਕਹਿ ਰਹੇ ਹੋ ਕਾਰਸ ਇੰਨੀ ਦੂਰ ਦੂਰ ਨਹੀਂ ਦਿਖਦੀਆਂ and there's major thodi farming hai na what is your major way of making money I think biggest dairy. industry is dairy dairy agriculture exports so dairy exports you know china japan utthe sara jande okay utthe you know sheep utthe re gaye and sabziyan wagera mainu hamesha yehi report mildi hai ki bahut achhiyan mildi hain fresh mildi hain yeah so sabzi mandi utthe vi lagdi hai acha so har hafte lagdi hai farmers market yeah so matlab itthe vi lagdi hai par neat but the thing is ki utthe kafi fresh samaan milda hai yeah kyunki it's sara kuch nere hai you know so even agar baro on there out of Auckland it's still you know 2 hours out right in nadur vi nahi hai ga right ਤੇ ਐਜੂਕੇਸ਼ਨ ਦੀ ਵੀ ਅਸੀਂ ਗੱਲ ਕਰ ਸੀ ਹਾਇਰ ਐਜੂਕੇਸ਼ਨ ਤੱਕ ਪਹੁੰਚੀਏ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਆਰ ਯੂ ਐਟ ਪਾਰ ਵਿਦ ਦ ਵਰਲਡ ਹਾਇਰ ਐਜੂਕੇਸ਼ਨ ਡੈਫੀਨਿਟਲੀ ਜੋ ਮੈਂ ਯੂਨੀਵਰਸਿਟੀ ਜਾਂਦਾ ਦ ਯੂਨੀਵਰਸਿਟੀ ਆਫ ਆਕਲੈਂਡ ਇਟਸ ਇਨ ਦ ਟੌਪ 100 ਇਨ ਦ ਵਰਲਡ ਅੱਛਾ ਸੋ ਇਟਸ ਔਨ ਪਾਰ ਵਿਦ ਐਵਰੀਵਨ ਐਲਸ ਜਿਵੇਂ ਹੁਣ ਮੈਂ ਐਕਸਚੇਂਜ ਤੇ ਜਾ ਰਿਹਾ ਟੂ ਸਵੀਡਨ ਸੋ ਇਵੇਂ ਯੂ ਗੈਟ ਦ ਸੇਮ ਲੈਵਲ ਆਫ ਐਜੂਕੇਸ਼ਨ ਯੂ ਨੋ ਇਟਸ ਸਟਿਲ ਅ ਵਰਲਡ ਕਲਾਸ ਐਜੂਕੇਸ਼ਨ ਸਿਸਟਮ and my next question would be how expensive it is because sade itthe kanna nu hath lag jande hain ki higher education means a long time debt yeah so you know so how's that utthe it's definitely much cheaper compared to America tv itthe ek saal da is probably a full degree in New Zealand acha 4 saal da degree so it's definitely cheaper So, ਉਸ ਤੋਂ ਪਹਿਲੇ ਐਜੂਕੇਸ਼ਨ ਫ੍ਰੀ ਹੈ ਯਾ ਡਿਪੈਂਡਿੰਗ ਕਰਦਾ ਅਗਰ ਤੁਸੀਂ ਪਬਲਿਕ ਸਕੂਲ ਜਾਓ ਜਾਂ ਪ੍ਰਾਈਵੇਟ ਸਕੂਲ ਤੇ ਠੀਕ ਹੈ ਪਬਲਿਕ ਸਕੂਲਸ ਫ੍ਰੀ ਹੈਗੇ ਉਹ ਡੋਨੇਸ਼ਨਸ ਵਾਸਤੇ ਆਸ ਕਰਦੇ ਆ ਸੋ ਇਟਸ ਨਾਟ ਕੰਪਲਸਰੀ ਪਰ ਰਾਈਟ ਅਗਰ ਯੂ نو ਦੇ ਸਕਦੇ ਹੋ ਫਿਰ ਇਟਸ ਗੁੱਡ ਟੂ ਦੈਟਸ ਸਿਮਿਲਰ ਸੋ ਪਰ ਹਾਇਰ ਐਜੂਕੇਸ਼ਨ ਮਤਲਬ ਕਾਲਜ ਤੋਂ ਸ਼ੁਰੂ ਹੋਈ ਯੂਨੀਵਰਸਿਟੀ ਤੋਂ ਸ਼ੁਰੂ ਹੋਇਆ ਐਂਡ ਦੈਟ ਯੂ ਹੈਵ ਟੂ ਪੇ ਯਾ ਬਟ ਸੋ ਯੂ ਉੱਥੇ ਇੱਕ ਸਿਸਟਮ ਹੈਗਾ ਕਾਲਡ ਜੋ ਸਟੂਡੈਂਟ ਲੋਨ ਲੈਂਦੇ ਆ ਜੀ ਸੋ ਉੱਥੇ ਇੰਟਰਸਟ ਫ੍ਰੀ ਹੈਗਾ ਸੋ ਜਦ ਤੱਕ ਤੁਸੀਂ ਨਿਊਜ਼ੀਲੈਂਡ ਵਿੱਚ ਹੈਗੇ ਹੋ ਈਵਨ ਆਫਟਰ ਯੂ ਫਿਨਿਸ਼ ਸਟੱਡੀਇੰਗ ਉੱਥੇ ਜੋ ਵੀ ਲੋਨ ਤੁਸੀਂ ਲਿੱਤਾ ਹੈ ਇਟਸ ਇੰਟਰਸਟ ਫ੍ਰੀ ਸੋ ਇਟ ਮੇਕਸ ਇਟ ਅ ਬਿਟ ਈਜ਼ੀਅਰ ਮੋਰ ਈਜ਼ੀਅਰ ਟੂ ਗੈਟ ਦੈਟ ਐਜੂਕੇਸ਼ਨ ਦੈਟ ਯੂ ਨੀਡ ਐਂਡ ਤੁਸੀਂ ਕਾਫੀ ਬੰਦੇ ਜਿਹੜੇ ਸੁਣਦੇ ਆ ਕਿ ਨਿਊਜ਼ੀਲੈਂਡ ਵਾਲੇ ਆਸਟ੍ਰੇਲੀਆ ਚਲੇ ਜਾਂਦੇ ਸੋ ਕੀ ਦੇਰ ਇਜ਼ ਅ ਸਮ ਆਪਸ ਵਿੱਚ ਪੈਕਟ ਹੈਗਾ ਹੈ ਜਾਂ ਯੂ ਨੋ ਇਜ਼ ਇਟ ਈਜ਼ੀ ਟੂ ਜਸਟ ਮੂਵ ਟੂ ਨਿਊਜ਼ੀਲੈਂਡ ਆਸਟ੍ਰੇਲੀਆ ਕਮ ਬੈਕ ਔਰ ਵਾਟ ਇਜ਼ ਇਟ ਨਹੀਂ ਆਈ ਥਿੰਕ ਪੋਲਿਟਿਕਸ ਹੈਗਾ ਵਿਚ ਮੇਕਸ ਇਟ ਡਿਫਿਕਲਟ ਟੂ ਐਕਚੁਅਲੀ ਮੂਵ ਫਰਮ ਨਿਊਜ਼ੀਲੈਂਡ ਟੂ ਆਸਟ੍ਰੇਲੀਆ ਇਟ ਇਜ਼ ਅੱਛਾ ਬਟ ਕਈ ਕਰਦੇ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਆਸਟ੍ਰੇਲੀਆ ਵਿੱਚ ਹੋਰ ਓਪਰਚੁਨਿਟੀਜ਼ ਹੈਗੀਆਂ ਓਬਵੀਅਸਲੀ ਕਿਉਂਕਿ ਇਟਸ ਅ ਲੋਟ ਬਿਗਰ ਉੱਥੇ ਇਟਸ ਕਲੋਸਰ ਟੂ ਦ ਰੈਸਟ ਆਫ ਦ ਵਰਲਡ ਸੋ ਉੱਥੇ ਓਬਵੀਅਸਲੀ ਇੰਡਸਟਰੀ ਥੋੜ੍ਹੀ ਜਿਹੀ ਜ਼ਿਆਦਾ ਹੈਗੀ ਹੈ But yeah, I like New Zealand. You like New Zealand more than Australia. Yeah. I'm sure. But you know, dusri wal dekhi jaye ki living style thoda bada acha hai. Fir inni zyada bande utthe population inni ghat kyon hai? Over the years, what do you think they're controlling it? Majorly they have a number, target number jehda ki oh reach karde ne kyunki utthe matlab inni duniya zyada kyon nahi chali jandi fir? Which is okay, a very, you know, this question, of course, but... No, I've been there for almost 20 years. They meant to look that way, but it's a lot There's... Yeah, there's a lot of people coming from there. You know, we're having like a housing crisis. Oh, is it? Yeah, it looks like they're not going to do it. The prices of houses are increasing rapidly over the last 5-10 years. How much is a New Zealand dollar to a dollar right now? I think... just over half. So one New Zealand dollar will be just over half. That means I've seen a change in last 10 years. We've seen change ke thodi economy grow kiti hai. Jithe assi utthe khade haan, ya kadhi thalle gaye, kadhi utthe aaye. But thodi grow kiti hai. Let's see kaun call kar rahe hain, ki kehnde ne. Hello. Anji, Sat Shri Akal. Sat Shri Akal ji, kaun bol rahe ho?
ਮੈਂ ਜੈਸਿਕਾ ਬੋਲ ਰਹੀ ਹਾਂ ਸਾਲਟਕੋਟਾ ਤੋਂ। ਹਾਂਜੀ ਹਾਂਜੀ, ਸਵਾਗਤ ਹੈ ਜੈਸਿਕਾ ਜੀ, ਦੱਸੋ ਕੀ ਸ਼ੇਅਰ ਕਰੋਗੇ ਅੱਜ? ਮੇਰਾ ਕੁਐਸਚਨ ਇਹ ਹੈ ਵੀ ਹੁਣ ਅਸੀਂ ਮੇਰੇ ਹਸਬੈਂਡ ਤੇ ਵੀ ਸਾਡੇ ਕੋਲ ਮੋਟਰ ਲਾਇਆ ਤੇ ਅਸੀਂ 4-5 ਸਾਲ ਚ ਸੋਚ ਰਹੇ ਹਾਂ ਵੀ ਰਿਟਾਇਰ ਹੋ ਜਾਈਏ, ਤੁਹਾਡਾ ਕੀ ਖਿਆਲ ਹੈ ਵੀ ਇੱਥੇ ਆਫਟਰ ਰਿਟਾਇਰ ਉੱਥੇ ਸੈੱਟ ਹੋਣ ਦੇ ਕੋਈ ਚਾਂਸਿਸ ਕੀ ਮਤਲਬ? I think it's definitely an opportunity. Right. Right. ਹਲੇ ਵੀ ਕਾਫੀ ਓਪਨ ਨੇ, ਦੇ ਆਰ ਵੈਰੀ ਵੈਲਕਮਿੰਗ। ਯਾ ਅੱਛਾ, ਹਾਂਜੀ, ਕਿ ਅਸੀਂ ਸਿਟੀਜ਼ਨ ਆ, ਦੋਨੋਂ ਜਣੇ ਅਸੀਂ ਯੂਐਸ ਸਿਟੀਜ਼ਨ ਆ ਕਾਫੀ ਦੇਰ ਤੋਂ। ਹਾਂਜੀ, ਮੇਰੇ ਹਸਬੈਂਡ ਆਲਮੋਸਟ 20 ਫਿਰ ਤੇ ਬੈਸਟ ਹੋਏਗਾ ਤੁਸੀਂ ਜਾ ਕੇ ਵਿਜ਼ਿਟ ਕਰੋ ਖੁਦ, ਬਿਕੋਜ਼ ਦੇਰ ਇਸ ਨੋ ਕੋਈ ਉਹਦੇ ਚ ਤੁਹਾਨੂੰ ਕੁਝ ਲੈਣਾ ਨਹੀਂ ਪੈਂਦਾ, ਜਸਟ ਬਾਏ ਟਿਕਟਸ, ਗੋ ਦੇਰ, ਇਟਸ ਅ ਬਿਊਟੀਫੁਲ ਪਲੇਸ ਟੂ ਵਿਜ਼ਿਟ। ਮਤਲਬ ਕੋਈ ਹੱਸ ਰਿਹਾ ਕਿ ਜਿੱਥੇ ਸ਼ੋ ਗੱਲਾਂ ਬਾਤਾਂ ਕਰ ਰਹੇ ਸੀ, ਇੰਟਰੋਡਿਊਸ ਕਰਾਉਣਾ ਚਾਹੁੰਦੇ ਸੀ ਤੁਹਾਨੂੰ ਕਿ ਲਾਈਫ ਡਿਫਰੈਂਸ ਹੋਏ, ਕਿਉਂਕਿ ਮੈਨੂੰ ਬੜੇ ਸਵਾਲ ਆਉਂਦੇ ਹੈ ਇੰਡੀਆ ਜਿਨ੍ਹਾਂ ਦੇ ਭੈਣ ਭਰਾ ਹੈਗੇ ਹੈ, ਦੈਟਸ ਵਾਈ ਆਈ ਥੋਟ ਕਿ ਮੈਂ ਇਹਨਾਂ ਨੂੰ ਲੈ ਕੇ ਆਉਂਦੀ ਹਾਂ। ਬਟ ਕੋਈ ਅਸੀਂ ਸੈਲ ਨਹੀਂ ਕਰ ਰਹੇ ਨਿਊਜ਼ੀਲੈਂਡ, ਸਾਨੂੰ ਕੋਈ ਉਹ ਨਹੀਂ ਹੈਗਾ, ਬਟ ਐਗਜੈਕਟਲੀ ਗੱਲਾਂ ਗੱਲਾਂ ਚੋਂ ਇਹ ਪਤਾ ਲੱਗ ਰਿਹਾ ਕਿ ਕੁਆਲਿਟੀ ਆਫ ਲਾਈਫ ਨਿਊਜ਼ੀਲੈਂਡ ਦੀ ਬਹੁਤ ਵਧੀਆ ਹੈ। ਹਾਂ, ਕਿਉਂਕਿ ਅਸੀਂ ਇੱਥੇ ਵੀ ਵੈਸੇ ਵੀ ਸਮਾਲ ਟਾਊਨ 'ਚ ਹੀ ਰਹਿੰਦੇ ਹਾਂ, ਸਾਨੂੰ ਕੋਈ ਉਹ ਨਹੀਂ ਹੈਗਾ ਵੀ ਵੱਡਾ ਸ਼ਹਿਰ ਹੋਵੇ। ਰਾਈਟ, ਕਿ ਯੂ ਨੋ, ਹਾਂ, ਉੱਥੇ ਤੁਸੀਂ ਬੰਨੀ ਦੱਸ ਰਹੇ ਸੀ ਗਵਰਨਮੈਂਟ ਇਜ਼ ਵੈਰੀ ਵੈਲਕਮਿੰਗ, ਸੋ ਪਾਲਿਸੀਜ਼ ਉਹਨਾਂ ਦੀਆਂ ਜਿਹੜੀਆਂ ਨਾ ਕਾਫੀ ਇਨਕਰੇਜਿੰਗ ਹੈ, ਓਪਨ ਟੂ ਪੀਪਲ ਕਮਿੰਗ ਇਨ, ਇਮੀਗ੍ਰੈਂਟਸ, ਤੇ ਹੈਲਪ ਵੀ ਕਰਦੇ ਆ ਕਿ ਤੁਹਾਨੂੰ ਸੈਟਲ ਕਰਾਉਣਾ। ਹਾਂ, ਓ ਓਕੇ, ਵੈਰੀ ਗੁੱਡ। ਯਾ, ਸੋ ਦੇਰ ਇਜ਼ ਸਮ ਹੈਲਪ। ਯਾ, ਮੈਨੂੰ ਇਹਨਾਂ ਤੇ ਨਹੀਂ ਪਤਾ ਅਬਾਊਟ ਹਾਊ ਈਜ਼ੀ ਇਟ ਇਜ਼, ਨੋਲੇਜ ਨਹੀਂ ਹੈ, ਬਟ it definitely easier than a few other places. Hanji, okay, Hanji, thank you so much, Vega, and nice talking to you. You are so cute and so smiling and very innocent. I love that, the way you talk. Thank you so much, Jessica. Nice to hear from you. Isi tarah aur bhi koi questions puch sakde ho, especially you know koi cheezan pata na hon, but gallan de vich eh zarur pata hai, jive tusi welcoming di gal kiti, mainu yaad hai, tell me about thoda jehda brother da army da experience siga. Remember, he was the first Sikh. Yeah, so pehla sardar sige in the New Zealand army. Haan, they obviously oh bade hai gaye, oh pa nahi sakde, so unhone sare like team baithi te unhone di meetings vagera hoye ki assi kive accommodate kar sakde ha, so unhone specific ek color ditta si, green da, army green siga the star waste, so oh phir lekke aaye, oh banya te unhone da jo badge hai gaye ਥੋੜ੍ਹਾ ਜਿਹਾ ਐਡਜਸਟ ਕੀਤਾ, ਜਿਵੇਂ ਪਿੱਛੇ ਪਿੰਨ ਲਗਾਇਆ, ਸੋ ਦੈਟ ਦਸਤਾਰ ਤੇ ਤੁਸੀਂ ਪਾ ਸਕਦੇ ਹੋ। ਸੋ ਮਤਲਬ ਆਈ ਵਾਸ ਵੈਰੀ ਅਮੇਜ਼ਡ ਐਂਡ ਇੰਪ੍ਰੈਸਡ ਕਿ ਜਿਸ ਤਰ੍ਹਾਂ ਇਹ ਦੱਸ ਰਿਹਾ ਕਿ ਦਸਤਾਰ ਦੇ ਉੱਤੇ ਉਹਨਾਂ ਦਾ ਜਿਹੜਾ ਬੈਜ ਸੀਗਾ, ਜਿਹੜਾ ਕੈਪਸ ਤੇ ਲੱਗਾ ਹੁੰਦਾ ਹੈ, ਇਨਗ੍ਰੇਵਡ ਹੁੰਦਾ ਹੈ, ਜਾਂ ਯੂ ਨੋ ਇਟਸ ਆਲਵੇਜ਼ ਦੇਅਰ, ਉਹ ਕਿਸ ਤਰ੍ਹਾਂ ਸਾਰੀ ਜਿਹੜੀ ਟੌਪ ਮੋਸਟ ਆਫੀਸਰ ਸੀਗੇ ਉਹ ਇਸ ਮੁੰਡੇ ਨਾਲ ਬੈਠ ਕੇ ਡਿਸਾਈਡ ਕੀਤਾ ਕਿ ਇਹ ਤੁਹਾਨੂੰ ਇਹ ਠੀਕ ਰਹੇਗਾ, ਉਹ ਪੱਗ ਦੇ ਉੱਤੇ ਕਿਸ ਤਰ੍ਹਾਂ ਉਹਨਾਂ ਨੇ ਉਸ ਚੀਜ਼ ਨੂੰ ਲਗਾਇਆ, ਕਿਉਂਕਿ ਪੱਗ ਦੇ ਉੱਤੇ ਕੋਈ ਕੈਪ ਵਾਕਣ ਤੇ ਹੈ ਨਹੀਂ ਕਿ ਹਮੇਸ਼ਾ ਵਾਸਤੇ ਲਗਾ ਦੇਣਗੇ, ਸੋ ਦੇ ਮੇਡ ਇਟ ਇਨ ਅ ਵੇ ਕਸਟਮ ਡਿਜ਼ਾਈਨ ਜਸਟ ਫੋਰ ਟਰਬਨ, ਕਿ ਉਹ ਟਰਬਨ ਬਣੇਗਾ ਫਿਰ ਉਸ ਤੋਂ ਬਾਅਦ ਕਿਸ ਤਰ੍ਹਾਂ ਪਿੰਨ ਨਾਲ ਉਹ ਰਾਈਟ ਜਗ੍ਹਾ ਦੇ ਉੱਤੇ ਯੂ ਨੋ ਲੱਗੇਗਾ ਫੋਰ ਹਿਸ ਗ੍ਰੈਜੂਏਸ਼ਨ, ਜਦੋਂ ਉਹਨੇ ਆਰਮੀ ਦੇ ਵਾਸ ਵਾਟ ਵਾਸ ਹੀ ਡੂਇੰਗ ਇਨ ਆਰਮੀ ਜ਼ਿੰਦੀ ਆਰਟਿਲਰੀ, ਸੋ ਸਿਮਿਲਰ ਥਿੰਗ ਕਿ ਨਿਊ ਜ਼ੀਲੈਂਡ ਵਿੱਚ ਜਿਵੇਂ ਪੁਲਿਸ ਫੋਰਸ ਵੀ ਹੈਗੀ ਹੈ, ਉਹ ਬੜੇ ਇਨਕਰੇਜ ਕਰਦੇ ਆ ਕਿ ਬੰਦੇ ਜੁਆਇਨ ਕਰਨ ਕਿ ਫਰੋਮ ਮੈਨੀ ਡਿਫਰੈਂਟ ਕਲਚਰਸ, ਕਿਉਂਕਿ ਉੱਥੇ ਪੁਲਿਸ ਦਾ ਇੰਨਾ ਤਾਂ ਨਹੀਂ ਹੈਗਾ ਕਿ ਯੂ ਨੋ ਗਨਸ ਵਗੈਰਾ ਕੈਰੀ ਕਰਦੇ ਆ, ਇਟਸ ਮੋਰ ਅਬਾਊਟ ਸੋਸ਼ਲ ਹੈਲਪ, ਸੋ ਬੀਂਗ ਏ, ਕਿਉਂਕਿ ਓਕਲੈਂਡ ਇਜ਼ ਵੈਰੀ ਡਾਈਵਰਸ, ਸੋ ਬੀਂਗ ਏਬਲ ਟੂ ਕਮਿਊਨੀਕੇਟ ਵਿਦ ਆਲ ਦੀਜ਼ ਡਿਫਰੈਂਟ ਗਰੁੱਪਸ ਆਫ ਪੀਪਲ, ਤੁਹਾਨੂੰ ਆਪਣੀ ਟੀਮ ਵਿੱਚ ਤੁਹਾਨੂੰ ਡਿਫਰੈਂਟ ਕਲਚਰਸ ਹੋਣੇ ਚਾਹੀਦੇ ਆ। ਜੀ ਜੀ, ਦੇ ਇਨਕਰੇਜ ਦੈਟ। ਲੈਟ ਮੀ ਟੇਕ ਅ ਸ਼ਾਰਟ ਬ੍ਰੇਕ ਐਂਡ ਵੀਲ ਬੀ ਬੈਕ।